चलो पहला मत्था टेक लिए, तुसी भी को मत्था मुत्था टेक लिया करो तड़के उठ के। असी नहीं टेक दे, सही गल है। चलो माल जी आ जान ते मेहर करी मशीनरी ते रखने नु ते की चीज है आरे कादे विच कोना है आ दे मेरा मत्था ही फनी तरीके ने टिक लग गया दुनिया का रखन दंत करके नहीं खा दे बड़ी सोनी ले आंदी क्यों ओए बाबा फिर मम्मी कह के टेंडे मत्था टेकना हुंदा तेरे यार की है जड़ियां ना रात दुकान दे वे दीवा जगा के चल गई तेरे यार की वे सवेर नु बाबा भर दे दुकान मेरी मशीनरी का टाइम जब तक मशीनरी कड़ी दी डड़िया ने जब तक मत्था टेकी दा मेहर करी सुख सुबीली रखी चलो बाहर अंदर घूम रही है गड्डियां मोटर मेहर करी दाता सही है लिया छोटा चलो महाराज जी आ इधर तवियां तवियां ते नहीं हुंदा कोई नहीं बस तेज हो गया मत्था ब मशीनरी अरे यार मोटरसाइकिल चिट्टा रह गया आ चिट्टा मोटर चलो चलिए मेहर करी सुख सुविली रखी इसकी अपनी मोटर है चलो और क्या देर रही वो कहना मैंने भी पाओ ये ना जा हाँ जी गुड मॉर्निंग जी की हाल चाल है सारे यहाँ हाँ जी यहाँ तो डरे हुए हैं आज तक रात ही अंदर ही रहा तनु पास नहीं आ जा मैं टक्कर लूँ अंदर ही होगी रात ही अंदर ही रहा फिर तो क्या करता है बारह बजे कटे रौला पाई जाता अंदर डैडी लड्डू फड़ा के चले गए कहते उधर मत्था टेक लो नाले खा लियो ओ मुकद्दा तेरे पराले वाले का ता आऊंगे कि नहीं सही गल है चल आज इदा फड़ी दे बंदे रंगे हाथ हेलो तू रोटी छड़ी हो आ तनु पता तेरे ने मेनू कहे कि तेरे ने रोटी छड़ी हो आ रोटी खाने लगी आ मैं खादा नहीं आज सवेर दा कुछ मैं अज मूँह दिखा नहीं सकता पुछो क्यों दिखा तो नहीं सकता जी क्योंकि मैं कराई हुई रिबॉन्डिंग ने हमने बाल परसों तक कहते डिगे रहने तो अब सारा दिन उदो ही लंघ गए यार अपना तो अब आप करना जो डैडी उन्होंने आने दो फिर आप गिफ्ट खोलेंगे उन्होंने देखते की निकलता खाने पीने वाली चीज़ें कि बेस्ट आ अज तक खोल लाँगे अज तक खोलना मैं डैडी मम्मी तिना रल के खोलना तू बह के देखी ठीक है तो बाकी मैं कप्तान हमने घुमा के आया थी आके हूँ देखते हैं अगे की बनता लेट हो गया सारा दिन लंघ गया कहना अजना ਕਾਦਾ ਗਿਆ ਸੀ ਮੈਂ 10 ਕ ਨਹੀਂ ਸਵੇਰ ਦਾ ਨਹੀਂ ਨਹੀਂ 2 ਵਜੇ ਗਿਆ ਫਿਰ ਹੈ ਨਾ ਨਹੀਂ ਹਾਂ ਮੈਨੂੰ ਲੱਗਦਾ 12 ਵਜੇ ਦਾ 11:30 12 ਵਜੇ ਤੇ ਗਏ ਸੀ 5:30 ਆਏ ਅਸੀਂ ਬਹੁਤ ਲੇਟ ਹੋ ਗਿਆ ਚਲੋ ਕੋਈ ਗੱਲ ਨਹੀਂ ਹੋ ਜਾਂਦਾ ਤੇ ਆ ਦੇਖੋ ਤਾਂ ਗ੍ਰੀਨ ਟੀ ਪੀਣਾ ਕਿਵੇਂ ਮੇਰੀ ਆ ਮੇਰੇ ਮੂਰ ਕਦ ਰੱਖੀ ਹੋ ਫਿਰ ਇਹ ਫਿਰ ਮੈਂ ਠੰਡੀ ਹੋਈ ਤੇ ਕੋਈ ਉਹ ਐਪਲ ਕੋਣ ਇਦਾਂ ਖਾਏਗੀ ਆ ਬੇਅਦਬੀ ਕਰਕੇ ਗਿਆ ਐਪਲ ਦੀ ਆਏ ਕੀ ਕੀਤਾ ਕੱਟ ਕੱਟ ਕੇ ਕਿੱਦਾਂ ਰੱਖੀ ਹੋਆ ਖਾਣਾ ਨਹੀਂ ਇਹ ਖਰਾਬ ਹੋ ਗਿਆ चल दो खोल कोई दो खोल हां दोनों एको जी गेंडी मर्जी ले ले चेक को एको जी है खा लो आ तो ज्यादा बढ़िया है चल आया चक लिया दो लिया एक यार तेरी क्या रूह आ है ही नहीं की इनु की करना ते जो डाइट ते है डैडी तो लिख लाइए डैडी नु पूछ दे च की है टोकरी बहुत सोनी सी पर कोई नहीं डैडी दे देनी आपा है डैडी देता रोटी पानी लेके जावे टोकरी कितना दी है बहुत बढ़िया नो नो रोटी पानी वाली नहीं है शुक्र है पहली बार क्या नहीं तो कहने बहुत बढ़िया स्टेटमेंट ही बदल छड़ी डैडी ने डैडी तो खिला डैडी लो खोल लो नहीं नहीं तू खोल लो ये थोड़े न्याणे वाली है
अच्छा ये सियाने वाली नहीं है, मेरे वाली नहीं है। हां ओके, लड़की खाना पसंद करूंगे मीठा, मेरे खाने वाला इधर बच्चा है नहीं कौन से मेरे लिए। तो उसी लड़की की खाना पसंद करते हैं। मैं कोड़ा खाना लून लाल हो गए बस। लून का पैकेट है इधर बच्चा। लून दूसरा लून हो गए बस। तो क्या खाई है आप? देख लो की है इधर बच्चा। खा लूँगा एक पीस, मैं एक को लाऊंगा। नहीं लून का पैकेट है नहीं बच्चा। ने कणक भी बीज दी इधर के नहीं? ਕਣਕ ਮੈਂ ਸਾਰੀ ਬੀਜਤੀ ਹੈ। ਚਲੋ ਐਨ ਮੈਂ ਕੱਲੂ ਐਨ ਕਲੀਅਰ ਵੇਲਾਂ ਪੱਟਾਂ ਕੱਢ ਕੇ ਕਲੀਅਰ ਵੇਲਾਂ ਬਸ ਬਾਕੀ ਮਟਰ ਮਾਰਾ ਸੁੱਕ ਰੱਖੇ। ਹਾਂ ਮਟਰ ਤੋੜਾਂਗੇ ਨਾਲੇ ਖਾਵਾਂਗੇ ਨਾਲੇ ਵੇਚਾਂਗੇ। ਮਟਰ ਐਤਕੀ ਆਪ ਤੋੜਨੇ ਆ ਮੰਮੀ? ਜਿਹੜੀ ਮਟਰ ਐਤਕੀ ਆਪ ਤੋੜੂਗੀਆਂ ਦੋ ਜਣੀਆਂ? ਹੋਰ ਨਾ ਤੋੜ ਲਓ, ਕੰਮੇ ਜਾਓ ਵੀ ਪੈਸੇ ਆ। ਹਾਂ ਤੇ ਕੰਮ ਕਰੂਗੀਆਂ ਤਾਂ ਪੈਸੇ। ਇੱਥੋਂ ਤੋੜੋ ਜੋ ਪਰਲੀ ਤੋਂ ਘਰ ਨੂੰ ਆਉਣ, ਇੱਥੋਂ ਤੋੜੋ ਜੋਗੇ। ਮੈਂ ਨੀ ਕਹਿੰਦਾ ਕੰਮ ਕਰਨਾ ਪੈ ਜਾਂਦਾ ਭਾਜੀ ਵੀਰੇ, ਨਾ ਕੁਛ ਨਾ ਹੋਵੇ। ਮੰਮੀ ਨੇ ਤਾਂ ਬਥੇਰੇ ਤੋੜੇ। ਮੰਮੀ ਦਾ ਹਰੇਕ ਸਾਲ ਜਿਹੜੀ ਮੰਮੀ ਨੇ ਕਿੰਨੇ ਤੜਾਏ? ਅੰਮੀ ਤੁਹਾਡਾ ਵੀ ਕਪਤਾਨ ਨੇ ਮੈਂ 70 80 ਕਿਲੋਮੀਟਰ ਤੋੜ ਦਿੰਦਾ ਸੀ। 70 ਕਿਲੋ ਦਿਹਾੜੀ ਚ? ਦਿਹਾੜੀ ਚ ਫੇਰ ਮੋੜ ਕੇ ਲਗਾਉਣੇ ਸਾਰੇ। ਤੇਲ ਲੱਗੀ ਮੰਮੀ ਨੂੰ ਇੰਨੀਆਂ ਸਾਰੀਆਂ ਕੱਢ ਕੇ ਵਿੱਚੋਂ ਚਾਹ ਜੋਗਾ ਸਵੇਰ ਨੂੰ ਗਾਂ ਦੀ 70 80 ਕਿਲੋਮੀਟਰ ਮੈਂ ਤੋੜ ਕੇ। ਠੀਕ ਹੈ, ਲੋਕਾਂ ਨੇ ਆਉਣਾ 8 9 ਵਜੇ, ਮੈਂ ਸਵੇਰੇ ਤੜਕੇ ਚਾਹ ਪੀ ਕੇ ਜਾ ਜਾਣਾ। ਹਾਂ ਡੈਡੀ ਨੇ ਬਥੇਰੇ ਉਹਨੇ ਜਾਣਾ। ਮੈਂ 35 40 ਕਿਲੋ ਮੈਂ ਪਹਿਲਾਂ ਤੜਾਏ ਇੱਕ ਦੋ ਵਾਰੀ ਹੈ ਮੈਂ। ਮੈਨੂੰ ਨਹੀਂ ਪਸੰਦ ਸੀ ਨਾ ਮਟਰ ਤੋੜਨੇ, ਮੈਂ ਪਤੰਗ ਹੀ ਚਟਾਉਣੇ ਮੰਮੀ ਨੂੰ ਮਟਰ ਤੋੜਨੇ ਜਾ ਕੇ। ਮੰਮੀ ਨੇ ਡੈਡੀ ਨੇ ਨਹੀਂ ਸੀ ਪਤਾ ਨਾ ਸੀ ਤੱਕ, ਮੈਨੂੰ ਪਸੰਦ ਨਹੀਂ ਸੀ ਤੋੜਨੇ, ਮੈਂ ਲੱਭਦੇ ਨੂੰ ਨਹੀਂ ਮਟਰ ਇੰਨੇ। ਕੀਵੀ ਦਾ ਜੂਸ ਆ ਇਹ, ਠੀਕ ਆ ਉਹਨੇ ਲੈ ਫੜ ਮੇਰੇ ਅੱਲੋ, ਤੂੰ ਪਾਈਨਐਪਲ ਪੀ। ਚਲ ਠੀਕ ਹੈ ਲੈ ਜਾ, ਮੈਂ ਆ ਪੀਉਂ। ਇਹ ਮੈਂ ਕਿ ਪੀਤਾ ਇੱਕ ਦੋ ਵਾਰ, ਇਹਨਾਂ ਕੋਈ ਫਰਕ ਤਾਂ ਪਤਾ, ਮੈਂ ਤਾਂ ਬਹੁਤ ਪਤਲਾ, ਉਹਨੇ ਮੋਈ ਮੈਂ ਤਾਂ ਬਹੁਤ ਪਤਲਾ। ਇਹ ਫ੍ਰਿਜ ਰੱਖੀ ਫੇਰ ਵੀ ਨਾ। ਹਾਂ ਹੈਲੋ, ਮੈਂ ਮੋਟਾ ਲੱਗ ਰਿਹਾ ਮੇਰਾ ਸਰੀਰ? ਹੰਕਾਰ ਕੋਈ ਨੀ ਹੈ, ਜਿਹੜਾ ਮਰਜ਼ੀ ਅੱਜ ਕਿਸੇ ਨੇ ਮੈਨੂੰ ਘੋਲਣਾ ਚਾਹੇ ਮੇਰੇ ਨਾਲ ਘੋਲ ਸਕਦਾ। ਜੇ ਲੜਨਾ ਵੀ ਹੈ ਖੇਤ ਤਿਆਰ ਆ, ਖੇਤ ਤਿਆਰ ਆ ਪੂਰਾ, ਕਬੱਡੀ ਖੇਡਣ ਜੋਗਾ ਅੱਜ ਡੈਡੀ ਪਾਓ ਸਿੰਪਲੀ ਵਾਲੇ ਡੈਡੀ ਆਇਆ। ਡੈਡੀ ਕਹਿੰਦਾ ਅੱਜ ਖੇਤ ਇਦਾਂ ਦਾ ਬਣ ਗਿਆ ਤਵੀਆਂ ਨੇ, ਚਾਹੇ ਤੇ ਕਬੱਡੀ ਖੇਡੀ ਜਾ। ਪਹਿਲਾਂ ਮੈਂ ਕਿਹਾ ਟੀਮ ਤਿਆਰ ਕਰਨੀ ਪੈਣੀ ਮੈਨੂੰ ਕਬੱਡੀ ਖੇਡਣ ਉੱਥੇ। ਜੋ ਮਰਜ਼ੀ ਆ ਤੁਸੀਂ ਇਦਾਂ, ਮੈਂ ਬਾਹ ਕੇ ਆਇਆ ਖੇਤ, ਇੱਕੋ ਸਾਡਾ ਲਾਸਟ ਜਗ੍ਹਾ ਉਹ। ਹਾਂ ਲਾਸਟ ਵਧੀਆ ਬਾਹ ਕੇ ਆਇਆ ਐਰ। ਤੁਸੀਂ ਜੇ ਤੁਹਾਨੂੰ ਪਸੰਦ ਲੱਗਾ ਕਿਸੇ ਨੂੰ ਵੀ ਬੰਦੇ ਨੂੰ ਜਿਹੜੇ ਸਾਨੂੰ ਦੇਖਦੇ ਆ, ਮਤਲਬ ਇਹ ਫੋਨ ਦੇ ਵਿੱਚ ਸਾਨੂੰ ਦੱਸਦੇ ਪਏ। ਹਾਂ ਸਵੇਰ ਨੂੰ ਦਿਖਾ ਦੂੰਗਾ ਜਾ ਕੇ, ਸਵੇਰ ਨੂੰ ਯਾਰ ਫੱਟੇ ਚੱਕ ਤੇ ਫੜ ਕੇ ਤਵੀਆਂ ਨਹੀਂ ਤਵੀਆਂ ਨਾਲੇ ਹਲੇ ਕਣਕ ਬੀਜਣੀ ਆ ਕੱਲ ਨੂੰ, ਹਲੇ ਹਲੇ ਤਾਂ ਪਾਲੇ ਤਾਂ ਪਾਉਣੇ ਆ ਹਲੇ। ਅੱਛਾ ਤੇ ਜਾਣੀ ਉੱਥੇ ਦੇਖਿਓ ਵੀ ਖੇਤ ਬਣ ਗਿਆ ਕਿ ਨਹੀਂ, ਬੀਜਿਆ ਹਲੇ ਕੱਖ ਨਹੀਂ ਉੱਥੇ। ਨਹੀਂ ਐਤਕੀ ਜਿਹੜੀ ਰੂਟਾ ਪੀਟਰ ਦੀ ਲੋੜ ਨਹੀਂ ਪਈ ਆਪਾਂ ਨੂੰ ਨਾ ਯਾਰ, ਰੂਟਾ ਪੀਟਰ ਤਾਂ ਲੋੜ ਹੀ ਨਹੀਂ ਗੀ ਪੈਣੀ ਸਾਨੂੰ, ਪਰਮਾਤਮਾ ਦੇ ਮਾਰਾ। ਅੱਛਾ ਤਵੀਆਂ ਸਾਰੇ, ਮੈਂ ਤਵੀਆਂ ਨਾਲ ਟਰੈਕਟਰ ਨਾਲ ਵੱਢ ਕੇ ਸਾਰਾ ਸਾਗਾ ਕੁਤਰੇ ਕਰਕੇ ਬੀਜ ਦੇਣਾ ਜੋਗੀ। ਹੈਲੋ ਹੁਣ ਦੇਖੋ, ਹਾਂ ਫੋਨ ਲਾਈ ਰੱਖੀ। ਹੈਲੋ ਗੱਲ ਸੁਣ, ਬੰਦਿਆਂ ਕੋਲ ਦਿਮਾਗ ਨਾ ਸੋਚੀ। ਦੇਖ ਜੇ ਮਟਰ ਲਾਉਣੇ ਆ, ਬੰਦੇ ਨੇ 10 ਖੇਤ ਮਟਰ ਦੇ ਲਾਏ ਆ, ਹੁਣ ਪਤਾ ਕੀ ਆ ਉੱਥੇ ਬੱਕੀ ਬੀਜਣੀ ਅਗਲੇ ਨੇ, ਦੋ ਫਸਲਾਂ ਕੁੱਟਣੀਆਂ, 50-60 ਹਜ਼ਾਰ ਦਾ ਖੇਤ ਮਟਰਾਂ ਦਾ ਵਿਕ ਜਾਂਦਾ, ਏਦਾਂ ਹੀ ਵਿਕ ਜਾਂਦਾ ਉੱਦਾਂ ਹੀ ਲੱਗਾ ਹੋਵੇ। ਦੇਖ ਏਦਾਂ ਨੀ ਹੈ, ਮੈਂ ਨੀ ਕਹਿੰਦਾ ਪਿੰਡ ਜਿੱਦਾਂ, ਜੇ ਮੈਂ ਪੈਸੇ ਪੱਟਦਾ ਤੁਹਾਨੂੰ ਪੱਟ ਕੇ ਦਿੰਦਾ, ਤੇ ਜੇ ਤੁਸੀਂ ਚਾਹੁੰਦੇ ਨਹੀਂ ਕਰਨਾ, ਮੈਂ ਕੱਲ ਕਰਨਾ ਵੀ ਜੇ ਤੁਸੀਂ ਕਹਿੰਦੇ ਨਹੀਂ ਚਾਹੁੰਦੇ, ਮੈਂ ਤਾਂ ਚਲੋ ਮੈਂ ਕੋਈ ਗੱਲ ਨੀ, ਮੈਂ ਖੇਤ ਤੁਹਾਨੂੰ ਬੀਜ ਦਿੰਦਾ ਤੇ ਉੱਥੇ ਮੱਕੀ ਹੋ ਜਾਣੀ ਆ, ਮੱਕੀ ਤੁਹਾਡੀ 1,00,000 ਰੁਪਈਏ। ਹੈਲੋ ਚੁੱਪ ਇੱਧਰ। ਅੱਛਾ ਮੈਂ ਤਾਂ ਬੋਲਦਾ ਨਹੀਂ, ਲੋਕ ਨਾਲਾ ਥਾਂ ਆ, ਮੈਂ ਤਾਂ ਗੱਲ 'ਚ ਨਹੀਂ ਆਉਣਾ। ਦੇਖ ਮੈਂ 1,00,000 ਰੁਪਈਏ ਦੀ ਉੱਥੇ ਮੱਕੀ ਤੈਨੂੰ ਵੱਢ ਕੇ ਦਊਂਗਾ ਉਸ ਖੇਤ 'ਚੋਂ, ਮਟਰ ਮੇਰਾ 1 ਰੁਪਈਏ ਦਾ ਬਿਨਾ ਹੋਵੇ, ਪਰ ਜੇ ਮੈਂ ਮਟਰ ਬੀਜਤੇ 1,00,000 ਰੁਪਈਏ ਦੇ ਵੀ ਉੱਥੋਂ ਪੱਟ ਸਕਦਾ। ਇਹ ਗੱਲਾਂ ਡੈਡੀ ਮੰਮੀ ਦੀ ਹੁੰਦੀਆਂ ਸਰ। ਡੈਡੀ ਸਾਡਾ ਬਹੁਤ ਮਟਰਾਂ ਮਗਰ ਡੈਡੀ ਪੈਣਾ ਤੋਂ, ਜਿਹਨੇ ਮਰਜ਼ੀ ਮਟਰ ਦੇ ਖੇਤ ਲਵਾਈ ਜਾਓ। ਏਦਾਂ ਨਹੀਂ ਇੱਕ ਫਸਲ ਨੂੰ ਪਏ ਆ ਤੁਸੀਂ, ਹਾਂ 1 ਰੁਪਇਆ ਬਰਬਾਦ ਕਰ ਦੇਵੇ ਫਿਰ ਉਹਨੂੰ, ਫਿਰ ਅਸੀਂ 2 ਕੁੱਟ ਲੈਣੀ ਆ। ਅੱਛਾ 2 ਦਾ ਕੋਈ ਹੈ ਹੀ ਨਹੀਂ ਸਾਇਆ ਨਾ, ਕਹਿੰਦੇ ਗੋਡੇ ਨੇ ਸਾਇਆ ਕੁੱਟ ਲਿਆ, ਉਹ ਚੀਜ਼ ਹੁੰਦੀ ਆ ਮਟਰ ਜਿਹੜੇ ਆ, ਸਾਡੇ ਸਿਆਲ ਦਾ ਕੰਮ ਵੀ ਦੇ ਜੂਗੇ 35-40 ਹਜ਼ਾਰ, 30 ਹਜ਼ਾਰ 35 ਹਜ਼ਾਰ ਤੇ ਰੁਪਈਆ ਦੇ ਜੂਗੇ। ਅੱਛਾ ਤੇ ਅਸੀਂ ਕੀ ਕਰਨਾ ਕਰਾਉਣਾ ਉਹ ਪੈਸੇ 30-35 ਹਜ਼ਾਰ, ਸਿਆਲ ਨੂੰ ਨਜ਼ਾਰਾ ਲੁੱਟੂਗੇ, ਮੁੜ ਕੇ ਮੱਕੀ ਬੀਜ ਦੇਵਾਂਗੇ ਮੱਕੀ ਸਿਆਲ
ਜਿੰਨੀ ਕਣਕ ਦੇ ਪੈ ਫਟਣੇ ਉਦੋਂ ਜ਼ਿਆਦਾ ਮੱਖੀ ਕਰ ਲਈ ਆਪ ਸਪਰੇਅ ਕਰ ਲਈ ਜਿਹੜੇ ਮਟਰ ਬੀਜੇ ਚਲੋ ਐਤੀ ਮੈਂ ਇਹਦੀ ਸਲਾਹ ਲੈਣੀ ਆ ਅੱਛਾ ਐਤੀ ਮਟਰ ਲਾਣੇ ਨਹੀਂ ਮੈਂ ਕੋਈ ਗੱਲ ਮੈਂ ਐਤੀ 1 ਸਾਲ ਦੇ ਮੇਰੀ ਸਲਾਹ ਰਹੀ ਸੀ ਵਧੀਆ ਰਿਹਾ ਸੀ ਮੇਰੇ ਮੋਰੇ ਮਿਹਨਤੇ ਆ ਦੇਖੋ ਚੱਜ ਦਾ ਮਰਜ਼ੀ ਆ ਇੱਕ ਸਲਾਹ ਲਈ ਨਹੀਂ ਇੱਕ ਵਾਰੀ ਲਈ ਸੀ ਵਧੀਆ ਰਿਹਾ ਨਹੀਂ ਮੈਂ ਹੁਣ ਐਤੀ ਸਲਾਹ ਲਈ ਆ ਤੇਰੇ ਲਈ ਕਣਕ ਬੀਜ ਦੋ ਠੀਕ ਠਾਕ ਹੈ ਮੈਂ ਬਿੱਲਾਂ ਡੇਢ ਖੇਤ ਮਟਰਾਂ ਦਾ ਲੱਗਾ ਉਹ ਤਾਂ ਮੈਂ ਮੱਖੀ ਬੀਜ ਮੈਂ ਤੈਨੂੰ ਉਹੀ ਕਿਹਾ ਤੈ ਜ਼ਰੂਰੀ ਮਟਰਾਂ ਵਾਲਾ ਪੰਗਾ ਲੈਣਾ ਸਾਰਾ ਉੱਥੇ ਸਿਆਲ 'ਚ ਖੁੱਜਿਆ ਰਹਿਣਾ ਕਦੇ ਮਟਰ ਤੋੜਾਉਣੇ ਕਦੇ ਸਪਰੇਅ ਕਦੇ ਕੁਛ ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਨੂੰ ਦਿਲਚਸਪੀ ਹੈ ਨਹੀਂ ਕਿਸੇ ਨੂੰ ਪੈਸੇ ਲਈ ਨਹੀਂ ਹੈ ਵੀ ਕਮਾਈ ਹੋਊਗੀ ਤੇਰੀ ਮੰਮੀ ਨੂੰ ਨਹੀਂ ਹੈਗੀ ਜੇ ਤੁਹਾਨੂੰ ਹੈ ਨਹੀਂ ਦਿਲਚਸਪੀ ਮੈਂ ਕੀ ਕਰਾਉਣਾ ਮੈਂ ਇਕੱਲਾ ਕਰ ਸਕਦਾ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ ਠੀਕ ਆ ਇਹ ਇੱਕ ਦੂਜੇ ਨੂੰ ਪੈਸਾ ਕਮਾਉਣ ਲਈ ਹਮ ਜਮਾਤੀ ਚਾਹੀਦਾ ਬੰਦਾ ਚਲੋ ਹਮ ਜਮਾਤੀ ਚਾਹੀਦਾ ਠੀਕ ਆ ਯਾ ਤੁਸੀਂ ਲੈ ਜਾਓ ਸਮਾਨ ਚੱਕ ਕੇ ਹਰੇ ਜਿਹੜੇ ਬਾਕੀ ਪੈਕਟ ਉਹ ਖੋਲਦੇ ਆ ਮੈਂ ਆ ਮੇਰਾ ਆ ਬਸ ਪੰਜ ਚੀਜ਼ਾਂ ਚਲੋ ਠੀਕ ਆ ਡੈਡੀ ਤੂੰ ਵੀ ਪੀ ਕੇ ਦੇਖ ਜੂਸ ਕਿਦਾਂ ਦਾ ਹੈ ਡੈਡੀ ਨੂੰ ਕੀਵੀ ਦਾ ਦਿੱਤਾ ਸਾਨੂੰ ਤੇ ਬਾਕੀ ਹੁਣ ਮੈਂ ਪੀ ਲੈਣਾ ਜਿਹੜਾ ਜੋ ਚਲੋ ਆਹ ਵਾਲੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਆ ਵੀਡੀਓ ਵੀ ਨਹੀਂ ਪਾ ਹੋਈ ਯਾਰ ਚੰਗਾ ਬਾਏ ਬਾਏ ਟਾਟਾ ਮਿਲਦੇ ਆ ਫਿਰ ਦੁਬਾਰਾ ਬਹੁਤ ਵਧੀਆ ਕਿ ਮਟਰ ਦਾ ਬਜਾਈ ਜਿਹੜੀ ਮੇਰੀ ਉਹ ਘੱਟ ਆ ਪਰ ਤੁਸੀਂ ਪਾਈਨਐਪਲ ਤਾਂ ਮੈਂ ਚਾਰ ਖੇਤ ਪੰਜ ਖੇਤ ਲਾਉਣੇ ਚਾਹੁੰਦਾ ਸੀ ਮਟਰਾਂ ਦੇ ਲੋ ਡੈਡੀ ਹੁਣ ਤੁਹਾਨੂੰ ਗੱਲਾਂ ਕਰਦਾ ਰਹਿੰਦਾ ਵੀਡੀਓ ਸਾਰਿਆਂ ਨਾਲ ਉਹ ਵੀ ਮੇਰੇ ਜਿਹੜੇ ਮਟਰ ਲੱਗੇ ਵੀ ਆ ਉਹ ਵੀ ਉਹਦੇ ਵੀ ਚਾਲ ਖਰਾਬ ਕੋਈ ਬੰਦੇ ਮਾਰੇ ਟੱਕਰ ਪਰ ਉਹ ਪਰਮਾਤਮਾ ਜੇ ਕਹਿੰਦਾ ਮੈਂ ਦੇਣਾ ਤੈਨੂੰ ਫਿਰ ਕੀ ਗੱਲ ਆ ਸਹੀ ਹੈ ਜੇ ਮਹਾਰਾਜ ਕਹਿੰਦਾ ਦੇਣਾ ਨਾ ਮਾਰੇ ਜਿੰਨੇ ਮਰਜ਼ੀ ਟੱਕਰ ਜਾਣ ਮਹਾਰਾਜ ਥੱਪੜ ਮਾਰਦਾ ਚਪੇੜਾ ਮਾਰਦਾ ਮੂੰਹ ਤੇ ਮਾਰਿਆ ਦੇ ਬੱਟ ਬੱਟ ਕੇ ਮਾਰਿਆ ਦੇ ਚਲੋ ਦੇਖ ਮੈਂ ਮਾੜੀ ਨੀ ਕਰਦਾ ਕਿਸੇ ਲਈ ਮਾੜੀ ਨੀ ਜੇ ਮਹਾਰਾਜ ਕਹਿੰਦੇ ਮਹਾਰਾਜ ਮਾਰਦਾ ਜਦੋਂ ਕਹਿੰਦਾ ਮਾੜਾ ਕਰਨਾ ਫਿਰ ਮਹਾਰਾਜ ਜੇ ਮਾੜਾ ਟਾਈਮ ਤਾਂ ਪ੍ਰਮਾਤਮਾ ਨੇ ਘੱਲਣਾ ਤੇ ਬੰਦਾ ਨੀ ਕੁਛ ਵੀ ਕਰ ਸਕਦਾ ਬੰਦੇ ਖਰਾਬ ਤਾਂ ਕਰ ਸਕਦੇ ਆ ਪਰ ਪ੍ਰਮਾਤਮਾ ਖਰਾਬ ਨੀ ਕਰ ਸਕਦਾ ਚਲੋ ਖਰਾਬ ਨੂੰ ਵੀ ਸੂਤ ਕਰ ਦਿੰਦਾ ਆ ਸਹੀ ਗੱਲ ਆ ਬਾਕੀ ਮਟਰ ਐਲਗੀ ਆਪਣੇ ਪੂਰੇ ਸੂਤ ਆ ਆਪਣੇ ਟੌਪ ਦੀ ਫਸਲ ਨਿਕਲੀ ਯਾਰ ਪੂਰੀ ਸਹੀ ਗੱਲ ਆ।